वालेकुम दोस्तों, उम्मीद है तुम सारे ठीक ठाक होवोगे। लो जी, खस्सी बकरा का सौदा हो रहा, तो हरिकापुर च बकरा मंडी है। एंड तक जरूर बने रहो, देखदा किवें बनता सौदा। परमजीत करा रहा सौदा, तो बाई नूं पुछदा किन्ने मंगदा। बाई किन्ने मंग रहा बाई पैसे? दो खस्सी बकरा है 25,000। लो जी, खस्सी बकरे का 25,000 रुपया मंग रहा बाई। तो तुम कि लाया जी मास्टर जी? आप लाई 15,500 रुपये। मास्टर जी ने लाया 15,500 रुपया। तो देखते हैं किवें बनता सौदा। परमजीत करा रहा बचाले सौदा। खस्सी बकरे ने वधिया क्वालिटी देने कन्ना कोला इला बहुत वधिया। तू ना बोल, मास्टर कहना, मास्टर नु कहना चुप कर, कहना मैं ही करदा सौदा। ना ना जी, ना ना, परमजीत ने सौदा करता, ऊं तां नहीं कित्थे आउंदा सी, मसा मन्निया गा तंदर। 25,000 मंगी जांदा, किवें बणिया सौदा? सौदा हो गया जी, 19,000 दा सौदा हो गया। ते सौदा खस्सी बकरे बारे दस्सो जी, तुसीं जे किसे लैणे हो तां नंबर बोल दो, ठीक है जी, लै लैणगे, क्योंकि कुर्बानी दा टाइम आ रहा अगे। बिलकुल जी, बिलकुल। ते खस्सी बकरे नहीं है? खस्सी बकरे ने जी, खस्सी बकरे, ठीक है जी। 91,81,6,000 जी ਮੋਬਾਈਲ ਨੰਬਰ ਤੇ ਆਪਣਾ ਸੰਪਰਕ ਕਰ ਸਕਦੇ ਹੋ, ਕਿਸੇ ਨੇ ਖੱਸੀ ਬੱਕਰੇ ਲੈਣਾ ਹੋਣਾ, ਆਂਡੂ ਲੈਣਾ ਤਾਂ ਵੀ ਕੋਈ ਸਮੱਸਿਆ ਨਹੀਂ, ਠੀਕ ਹੈ ਜੀ। ਆਂਡੂ ਖੜੇ ਤੇ ਮਾਸਟਰ ਜੀ ਕੋਲੇ ਖੱਸੀ ਬੱਕਰੇ ਨੇ ਜੀ, ਤੇ ਕਹਿਰੇ ਬੱਕਰੇ ਵੀ ਸਰ ਆਪਣੇ ਕੋਲੇ ਖੜੇ ਆ, ਤੇ ਕਹਿਰੇ ਬੱਕਰੇ ਹੈਗੇ ਨਹੀਂ? ਪੱਠਾਂ ਤੇ ਬੱਕਰੇ, ਛੋਟੇ ਬੱਚੇ 2-3 ਮਹੀਨੇ ਦੇ ਬੱਚੇ ਆਪਣੇ ਕੋਲ, ਕਹਿਰੇ ਬੱਕਰੇ 5-10 ਕਿਸੇ ਨੂੰ ਜ਼ਰੂਰਤ ਹੈ ਆਪਣੇ ਕੋਲ ਖੜੇ ਨੇ ਫਾਰਮ, ਠੀਕ ਹੈ ਜੀ। ਫਾਰਮ ਦੇ ਵਿੱਚ ਮਾਸਟਰ ਜੀ ਖੜੇ ਨੇ, ਕਹਿਰੇ ਨੇ ਜੀ ਇਹਨਾਂ ਕੋਲੇ, ਵੇਮਣੇ ਤੇ ਬੱਕਰੇ ਜੀ, ਠੀਕ ਹੈ ਜੀ, ਠੀਕ ਹੈ। ਤੇ ਖੱਸੀ ਬੱਕਰੇ ਨੇ ਵਧੀਆ ਕੁਆਲਿਟੀ ਦੇ ਨੇ, ਜੇ ਕਿਸੇ ਨੇ ਲੈਣੇ ਤਾਂ ਉਹਨਾਂ ਨੂੰ। ਅਸਲਾਮੁਅਲੈਕੁਮ ਦੋਸਤੋ, ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਤੇ ਅੱਜ ਆਪਾਂ ਪਹੁੰਚੇ ਜੀ ਬੁਰਜਹਰੀ ਬੱਕਰਾ ਮੰਡੀ 'ਤੇ, ਅਤੇ ਮਾਸਟਰ ਜੀ ਨਾਲ ਗੱਲਬਾਤ ਕਰਦੇ ਹਾਂ, ਅਤੇ ਇਹਨਾਂ ਨੂੰ ਪੁੱਛਦੇ ਹਾਂ ਮੰਡੀ ਦੇ ਪ੍ਰਬੰਧ ਕੀ ਪ੍ਰਬੰਧ ਨੇ, ਅਤੇ ਕਿਸ ਦਿਨ ਮੰਡੀ ਲੱਗਦੀ ਹੈ ਜੀ। ਅਤੇ ਐਂਡ ਤੱਕ ਜ਼ਰੂਰ ਬਣੇ ਰਹੇ ਤੁਸੀਂ। ਅਤੇ ਸਤਿ ਸ਼੍ਰੀ ਅਕਾਲ ਮਾਸਟਰ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੁਹਾਡਾ ਜੀ ਐਨੀਮਲ ਅਪਡੇਟ ਚੈਨਲ ਦਾ ਧੰਨਵਾਦ ਕਰਦੇ ਹਾਂ, ਅਸੀਂ ਬੱਕਰਾ ਮੰਡੀ ਮਾਨਸਾ 'ਤੇ, ਠੀਕ ਹੈ ਜੀ। ਹੋਰ ਜੀ, ਆਪਣੀ ਮੰਡੀ ਕਦੋਂ ਲੱਗਦੀ ਹੈ ਜੀ ਮੰਡੀ? ਇਹ ਸਰ ਹਰ ਐਤਵਾਰ, ਹਰ ਰਵੀਵਾਰ, ਐਵਰੀ ਸੰਡੇ ਨੂੰ ਪਿੰਡ ਬੁਰਜਰੀ ਜ਼ਿਲ੍ਹਾ ਮਾਨਸਾ ਵਿਖੇ ਬੱਕਰਾ ਮੰਡੀ ਲੱਗ ਰਹੀ ਹੈ। ਅੱਛਾ ਜੀ। ਅਤੇ ਵਪਾਰੀ ਵਰਗ ਨੂੰ ਅਪੀਲ ਆ ਕਿ ਉਹ ਆਪਣੇ ਜਾਨਵਰ ਵੇਚਣ ਦੇ ਲਈ ਅਤੇ ਖਰੀਦਣ ਦੇ ਲਈ ਆਪਣੇ ਕੋਲ ਪਹੁੰਚ ਸਕਦੇ ਆ, ਠੀਕ ਹੈ ਜੀ। ਅਤੇ ਬਾਕੀ ਆਪਣੇ ਮੰਡੀ ਦੇ ਵਿੱਚ ਕੀ ਪ੍ਰਬੰਧ ਨੇ ਉਹ ਵੀ ਆਪਣੇ ਦੋਸਤਾਂ ਨੂੰ ਦੱਸਿਓ। ਹਾਂ, ਪ੍ਰਬੰਧ ਇਹ ਹੈ ਜੀ, ਇੱਕ ਤਾਂ ਆਪਣੇ ਵੱਲੋਂ ਜਿਹੜਾ ਗੁਰੂ ਘਰ ਲੰਗਰ ਹੈਗਾ, ਹਾਂ ਜੀ, ਵਪਾਰੀ ਵੀਰਾਂ ਲਈ ਜਾਂ ਬੱਕਰੀ ਪਾਲਕ ਵੀਰਾਂ ਲਈ, ਉਹ ਸਰਨ ਚੱਲਦਾ ਰਹਿੰਦਾ ਜੀ, ਚਾਹ ਪਾਣੀ ਲੰਗਰ ਦਾ, ਠੀਕ ਹੈ ਜੀ। ਅਤੇ ਦੂਜੀ ਗੱਲਬਾਤ ਇਹ ਹੈ ਕਿ ਉਹਨੇ ਜੇ ਜਾਨਵਰ ਆ ਵਪਾਰੀ ਵੀਰਾਂ ਰੱਖਣ ਦੇ ਲਈ ਆਪਣੇ ਕੋਲ ਖਾਸ ਪ੍ਰਬੰਧ ਆ, ਠੀਕ ਹੈ ਜੀ। ਉਹਨਾਂ ਨੇ ਕਿਸੇ ਨੇ ਆ ਕੇ ਇੱਥੇ ਰਹਿਣਾ ਗਾ, ਹਾਂ ਜੀ ਹਾਂ, ਇੱਕ ਦਿਨ ਪਹਿਲਾਂ, ਹਾਂ ਜੀ ਹਾਂ, ਅਤੇ ਆਪਣੇ ਮਾਲ ਨੂੰ ਰੱਖਣਾ ਗਾ,
ਜਾਂ ਮਾਲ ਨੂੰ ਇਕੱਠਾ ਕਰਕੇ ਲੈ ਜਾਣਾ ਗਾ ਇੱਥੋਂ ਟ੍ਰਾਂਸਪੋਰਟ ਕਰਕੇ ਬਾਹਰ ਲਿਜਾ ਸਕਦੇ ਆ ਉਹਨਾਂ ਲਈ ਖਾਸ ਪ੍ਰਬੰਧ ਆ ਜੀ ਇੱਥੇ ਠੀਕ ਹੈ ਜੀ ਇਹ ਸਭ ਤੋਂ ਵੱਡੀ ਮਤਲਬ ਗੱਲ ਵਧੀ ਹੈਗੀ ਜਿਹੜੀ ਸਹੂਲਤ ਹੁੰਦੀ ਹੈ ਬੰਦਾ ਮਤਲਬ ਕਿ ਵਪਾਰੀ ਨੂੰ ਰਹਿਣ ਦੀ ਕੋਈ ਦਿੱਕਤ ਨਾ ਆਵੇ ਠੀਕ ਹੈ ਜੀ ਹਾਂ ਰਹਿਣ ਦੀ ਕੋਈ ਦਿੱਕਤ ਨਹੀਂ ਜੀ ਮੈਨੂੰ ਕਮਰੇ ਬਣੇ ਹੋਏ ਨੇ ਬਾਥਰੂਮ ਬਣੇ ਹੋਏ ਨੇ ਟਾਇਲਟ ਬਾਕੀ ਸਾਹਮਣੇ ਦੇ ਸਕਦੇ ਹੋ ਤੁਸੀਂ ਉਧਰ ਦੱਸ ਦਿਓ ਜੀ ਮਾੜਾ ਦਿਖਾ ਦਿਓ ਜੀ ਹੋਰ ਆਪਣਾ ਉਹ ਆਪਣਾ ਨਹੀਂ ਇੱਕ ਮਿੰਟ ਜੀ ਆਪਾਂ ਇਸਤਰੀ ਦਿਖਾ ਦਾਂਗੇ ਕੋਈ ਨਾ ਦੂਰੋਂ ਦਿਖਾ ਲੈ ਸਾਹਮਣੇ ਦੇ ਸਕਦੇ ਹੋ ਤੁਸੀਂ ਇਹਨਾਂ ਦਾ ਮਤਲਬ ਕਿ ਜਿੱਥੇ ਕੋਈ ਪ੍ਰਬੰਧ ਹੈ ਜਿਹਨਾਂ ਵਪਾਰੀ ਵੀ ਨੇ ਰਹਿਣਾਗਾ ਤਾਂ ਸਾਹਮਣੇ ਦੇ ਸਕਦੇ ਹੋ ਸਹੂਲਤ ਹੈਗੀ ਠੀਕ ਹੈ ਜੀ ਬਹੁਤ ਵਧੀਆ ਸਹੂਲਤ ਹੈ ਇਹਨਾਂ ਕੋਲੇ ਤੇ ਹੋਰ ਜੀ ਆਪਣੇ ਕੋਈ ਜਾਣਕਾਰੀ ਦੇਣੀ ਹੈ ਤੁਸੀਂ ਨੇ ਹੋਰ ਜਾਣਕਾਰੀ ਇਹ ਹੈ ਜੀ ਵੀ ਜੇਕਰ ਕਿਸੇ ਨੇ ਜਾਨਵਰ ਆਪਾਂ ਤੋਂ ਲੈਣੇ ਹੋਣ ਹਾਂਜੀ ਕਾਟੂ ਮਾਲ ਲੈਣਾ ਹੋਵੇ ਜਾਂ ਬੱਕਰੇ ਜਾਂ ਬੱਚੇ ਲੈਣੇ ਹੋਣ ਤਾਂ ਆਪਾਂ ਵੇਟ ਦੇ ਅਕੋਰਡਿੰਗ ਉਹਨਾਂ ਨੂੰ ਜਾਨਵਰ ਦੇ ਵੀ ਸਕਦੇ ਆ ਤੇ ਜਾਨਵਰ ਲੈ ਵੀ ਸਕਦੇ ਆ ਠੀਕ ਹੈ ਜੀ ਮੇਰੇ ਵੀਰ ਨੇ ਕਿਉਂਕਿ ਇਹ ਪਹਿਲੀ ਵਾਰ ਹੋ ਰਿਹਾ ਤੁਸੀਂ ਆਮ ਵੀ ਬੱਕਰੀਆਂ ਤੇ ਜਾਂ ਮੰਡੀਆਂ ਤੇ ਜਾਂਦੇ ਰਹਿੰਦੇ ਹੋ ਕਿਸੇ ਮੰਡੀ ਦੇ ਉੱਪਰ ਇਸ ਤਰ੍ਹਾਂ ਦਾ ਉਪਰਾਲਾ ਨਹੀਂ ਕੀਤਾ ਗਿਆ ਕਿ ਵੇਟ ਦੇ ਅਕੋਰਡਿੰਗ ਤੁਸੀਂ ਜਾਨਵਰ ਖਰੀਦ ਸਕੋ ਜਾਂ ਵੇਚ ਸਕੋ ਤਾਂ ਆਪਣੇ ਵੱਲੋਂ ਇਹ ਪਹਿਲਕਦਮੀ ਕੀਤੀ ਗਈ ਆ ਕਿ ਕਿਸੇ ਮੇਰੇ ਵੀਰ ਨੇ ਜੇਕਰ ਕੋਈ ਉਹਨੂੰ ਲੱਗਦਾ ਹੈ ਕਿ ਵੇਟ ਦੇ ਅਕੋਰਡਿੰਗ ਜਾਨਵਰ ਲੈਣਾ ਚਾਹਣਾਗਾ ਜਾਂ ਆਪਣਾ ਵੇਚਣਾ ਚਾਹਣਾਗਾ ਤਾਂ ਸਾਡੇ ਨਾਲ ਉਹ ਜੁੜ ਸਕਦਾਗਾ 91 81 60,000 ਦੇ ਉੱਪਰ ਠੀਕ ਹੈ ਜੀ ਅਸੀਂ ਉਹਨਾਂ ਨੂੰ ਵੇਟ ਦੇ ਅਕੋਰਡਿੰਗ ਜਿਹੜਾ ਕਾਟੂ ਮਾਲ ਆ ਜਾਂ ਕਿਸੇ ਵੀ ਤਰ੍ਹਾਂ ਦਾ ਮਾਲ ਹੈਗਾ ਅਸੀਂ ਦੇਣ ਲਈ ਉਹਨੂੰ ਤਿਆਰ ਹਾਂਗਾ ਠੀਕ ਹੈ ਜੀ ਤੇ ਸਾਡੇ ਕੋਲੇ ਆ ਕੇ ਉਹ ਮਿਲ ਸਕਦੇ ਆ ਤੇ ਰਾਬਤਾ ਕਾਇਮ ਕਰ ਸਕਦੇ ਆਪਣੇ ਵੇਟ ਦਾ ਕੀ ਰੇਟ ਹੋਊਗਾ ਜੀ ਉਹਦਾ ਵੇਟ ਦਾ ਅਲੱਗ ਅਲੱਗ ਹੈ ਜੀ ਇਸ ਤਰ੍ਹਾਂ ਦੇ ਸਾਡੇ ਨਾਲ ਕੋਈ ਗੱਲਬਾਤ ਉਹਨੇ ਤੈਅ ਹੋਊਗੀ ਤਾਂ ਅਸੀਂ ਉਸ ਤਰ੍ਹਾਂ ਦੇ ਉਹਨਾਂ ਨੂੰ ਮੌਕੇ ਸਾਰੇ ਰੇਟ ਆ ਜਿਹੜੇ ਉਹ ਫਿਕਸ ਕੀਤੇ ਜਾਣਗੇ ਦੱਸੇ ਜਾਣਗੇ ਤੇ ਅਸੀਂ ਜਿਹੜੀ ਮਤਲਬ ਫੀਮੇਲ ਆ ਅਡਲਟ ਫੀਮੇਲ ਆ ਚੰਗੀਆਂ ਫੀਮੇਲ ਨੇਗੀਆਂ ਉਹ 500 ਕੇਜੀ ਦੇ ਹਿਸਾਬ ਨਾਲ ਦੇ ਰਹੇ ਹਾਂ ਠੀਕ ਹੈ ਜਿਸ ਵਕਤ ਅਸੀਂ ਦੇ ਰਹੇ ਹਾਂਗੇ ਇੱਕ ਦੋ ਮਤਲਬ ਐਗਰੀਮੈਂਟ ਹੋਏ ਸਾਡੇ ਤਾਂ ਉਹਨਾਂ ਨੂੰ ਅਸੀਂ 500 ਕੇਜੀ ਹਿਸਾਬ ਨਾਲ ਦੇ ਰਹੇ ਹਾਂਗੇ ਜਿਹੜੀਆਂ ਚੰਗੀਆਂ ਟੌਪ ਦੀਆਂ ਫੀਮੇਲ ਨੇ ਜਿਹੜੀਆਂ ਕਿ 2-4 ਦਿਨ ਦਾ 10 ਮਿੰਟ ਤੋਂ ਉੱਪਰ ਨੇਗੀਆਂ ਠੀਕ ਹੈ ਤੇ ਉਸ ਤੋਂ ਬਾਅਦ ਦੂਸਰੇ ਕਾਟੂ ਮਾਲ ਦੇ ਰੇਟ ਅਲੱਗ ਅਲੱਗ ਨੇ ਜੀ ਠੀਕ ਆ ਤਾਂ ਉਹ ਸਾਡੇ ਨਾਲ ਬੈਠ ਕੇ ਇਸ ਬਾਰੇ ਗੱਲ ਕਰ ਸਕਦੇ ਆ ਤੇ ਫਾਰਮ ਮਾਨਕੋਟ ਫਾਰਮ ਤੇ ਜਦੋਂ ਵੀ ਉਹਨੇ ਪਹੁੰਚਣਾ ਕਿਸੇ ਨੇ ਆਉਣਾਗਾ ਤੁਹਾਨੂੰ ਫੋਨ ਤੇ ਰਾਬਤਾ ਕਾਇਮ ਕਰਕੇ ਆ ਸਕਦੇ ਠੀਕ ਹੈ ਆਪਣੇ ਮੰਡੀ ਦੀ ਲੋਕੇਸ਼ਨ ਕੀ ਹੈ ਜੀ ਲੋਕੇਸ਼ਨ ਸਰ ਇਹ ਹੈ ਜੀ ਆਪਣੇ ਜੇਕਰ ਕਿਸੇ ਵੀ ਵੀਰ ਨੇ ਮੇਰੇ ਨੇ ਰੇਲਵੇ ਸਟੇਸ਼ਨ ਮਾਨਸਾ ਆਉਂਦਾ ਹੋਵੇ ਕਿਉਂਕਿ ਦਿੱਲੀ ਤੋਂ ਰੇਲਵੇ ਸਟੇਸ਼ਨ ਬਠਿੰਡਾ ਜਾਣਾ ਹੋਵੇ ਤਾਂ ਰੇਲਵੇ ਸਟੇਸ਼ਨ ਮਾਨਸਾ ਪੈਂਦਾਗਾ ਉੱਥੋਂ ਆਪਣੀ ਮੰਡੀ ਦੀ ਜਿਹੜੀ ਦੂਰੀ ਹੈਗੀ 12-13 ਕਿਲੋਮੀਟਰ ਦੀ ਪੈਂਦੀ ਹੈ ਠੀਕ ਹੈ ਜੀ ਗੁਰਜਰੀ ਪਿੰਡ ਠੀਕ ਹੈ ਜੀ ਤਾਂ ਉੱਥੋਂ ਤੁਸੀਂ ਰੇਲਵੇ ਸਟੇਸ਼ਨ ਤੋਂ ਸਿੱਧਾ ਇੱਥੇ ਬਾਈ ਬੱਸ ਵੀ ਆ ਸਕਦੇ ਹੋ ਤੇ ਕਿਸੇ ਵੀਰ ਨੇ ਆਉਣਾ ਹੋਵੇ ਤਾਂ ਉੱਥੋਂ ਆਪਣੂੰ ਫੋਨ ਕਾਲ ਕਰਦੇ ਤੁਸੀਂ ਲੈ ਵੀ ਆ ਸਕਦੇ ਹੋ ਲਿਆਵਾਂਗੇ ਫਾਰਮ ਦੇ ਉੱਪਰ ਆਪੇ ਲੈ ਕੇ ਆਵਾਂਗੇ ਤਾਂ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਜੇਕਰ ਕਿਸੇ ਨੇ ਬਠਿੰਡੇ ਤੋਂ ਆਉਣਾ ਹੋਵੇ ਤਾਂ ਪਿੰਡ ਭੈਣੀ ਬਾਗੇ ਤੋਂ ਸਿੱਧਾ ਪਿੰਡ ਬੁਰਜਰੀ ਰਸਤਾ ਆਉਂਦਾ ਜੀ ਠੀਕ ਹੈ ਜੀ ਤੇ ਬਰਨਾਲੇ ਤੋਂ ਪੈਂਦਾ 45 ਕਿਲੋਮੀਟਰ ਠੀਕ ਹੈ ਜੀ ਤਾਂ ਤੁਸੀਂ ਰੱਲਾ ਪਿੰਡ ਆਉਂਦਾ ਰਸਤੇ ਦੇ ਵਿੱਚ ਤਾਂ ਉੱਥੋਂ ਆ ਕੇ ਪਿੰਡ ਬੁਰਜਰੀ ਵਿਖੇ ਪਹੁੰਚ ਸਕਦੇ ਜੀ ਮੰਡੀ ਠੀਕ ਹੈ ਓਕੇ ਸਰ ਜੀ ਸਰ ਤੇ ਹੋਰ ਜੀ ਆਪਣੀ ਮੰਡੀ ਦੇ ਵਿੱਚ ਕੀ ਕੀ ਪ੍ਰਬੰਧ ਨੇ ਹੋਰ ਵਧੀਆ ਕੋਈ ਦੱਸ ਦਿਓ ਕੋਈ ਹੋਰ ਅੰਦਰ ਕੇ ਪ੍ਰਬੰਧ ਸਰ ਇਹੀ ਹੈ ਵੀ ਅਸੀਂ ਆਪਣੇ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਹੋਈ ਹੈ ਬੱਕਰੀ ਪਾਲਕ ਵੀਰਾਂ ਦੇ ਲਈ ਜਿਹੜੀਆਂ ਦੂਸਰੀਆਂ ਮੰਡੀਆਂ ਤੇ ਚੱਲ ਰਹੀਆਂ ਨੇ ਉਹੀ ਹੀ ਅਸੀਂ ਆਪਣੇ ਵੱਲੋਂ ਕੋਚ ਕੀਤੀ ਆ ਕਿਉਂਕਿ ਮੇਨ ਲੰਗਰ ਦਾ ਹੁੰਦਾਗਾ ਪਾਣੀ ਦਾ ਹੁੰਦਾ ਉਹ ਬਿਲਕੁਲ ਸਾਰਾ ਇਹਨਾਂ ਨੂੰ ਪ੍ਰਬੰਧ ਕੀਤਾ ਹੋਇਆਗਾ ਸਾਡੇ ਵੱਲੋਂ ਤੇ ਦੂਸਰੇ ਅਸੀਂ ਆਉਣੇ ਸਮੇਂ ਦੇ ਵਿੱਚ ਕੰਪੀਟੀਸ਼ਨ ਵੀ ਅਸੀਂ ਕਰਵਾਉਣ ਜਾ ਰਹੇ ਹਾਂਗੇ ਤਾਂ ਉਹਦੀ ਅਸੀਂ ਰੂਪਰੇਖਾ ਜਲਦੀ ਤਿਆਰ ਕਰਾਂਗੇ ਤਾਂ ਜਿਹੜਾ ਕਿ ਅਸੀਂ ਲੱਕੀ ਡਰਾਗਾ ਉਹ ਅਗਲੀ ਮੰਡੀ ਤੋਂ ਅਸੀਂ ਸ਼ੁਰੂ ਕਰ ਲੈਂਦੇ ਹਾਂ ਕੰਪੀਟੀਸ਼ਨ ਆਪਣਾ ਕੀ ਰੱਖ ਰਹੇ ਹੋ ਕੰਪੀਟੀਸ਼ਨ ਦੇ ਵਿੱਚ ਜੀ ਉਹ ਸਰ ਅਜੇ ਰੂਪਰੇਖਾ ਵੀ ਤਿਆਰ ਕਰ ਰਹੇ ਹੈਗੇ ਕੰਪੀਟੀਸ਼ਨ ਦੀ ਪਰ ਉਸ ਤੋਂ ਪਹਿਲਾਂ ਅਸੀਂ ਲੱਕੀ ਡਰਾ ਕੱਢ ਰਹੇ ਹਾਂਗੇ ਠੀਕ ਹੈ ਲੱਕੀ ਡਰਾ ਸੀ ਉਹਦੇ ਵਿੱਚ ਇੱਕ ZBLack ਬਰੀਡਰ ਹੈਗਾ ਜਿਹੜਾ ਉਹ ਬੱਕਰੀ ਪਾਲਕ ਵੀਰਾਂ ਨੂੰ ਦੇਵਾਂਗੇ ਉਹਦੇ ਵਿੱਚ ਹੋਰ ਵੀ ਨਾਮ ਨੇਗੇ ਉਹ ਅਸੀਂ ਅਗਲੀ ਵਾਰ ਤੁਹਾਨੂੰ ਜਿਹੜੀ ਅਗਲੀ ਮੰਡੀ ਆਊਗੀ ਐਤਵਾਰ ਨੂੰ ਉਹਦੇ ਉੱਪਰ ਸਾਰਾ ਜਿਹੜੀ ਰੂਪਰੇਖਾ ਵੀ ਪੂਰੀ ਤਿਆਰ ਕਰਾਂਗੇ ਤੇ ਉਹ ਅਸੀਂ ਪਰਚੀ ਸਿਸਟਮ ਡਰਾ ਦੇ ਰਹੀ ਅਸੀਂ ਕੱਢ ਰਹੇ ਹਾਂਗੇ ਤਾਂ ਉਸ ਨੂੰ ਅਸੀਂ ਨਾਲ ਦੀ ਜਿਹੜੀ ਅਪਡੇਟ ਤੁਹਾਡੇ ਚੈਨਲ ਦੇ ਉੱਪਰ ਐਨੀ ਵਾਲਾ ਅਪਡੇਟ ਦੇ ਉੱਪਰ ਹੀ ਦੇਵਾਂਗੇ ਤਾਂ ਸਾਡੇ ਨਾਲ ਤੁਸੀਂ ਸਾਰੇ ਦਰਸ਼ਕ ਵੀਰਾਂ ਨੂੰ ਮੈਂ ਕਹਿਣਾ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਸਾਡੇ ਨਾਲ ਜੁੜਨ ਦੇ ਲਈ ਤੇ ਜੇਕਰ ਇਸ ਮੰਡੀ ਤੇ ਪਹੁੰਚਣਾਗਾ ਤਾਂ ਸਾਰੀਆਂ ਵੀਡੀਓ ਸਾਡੇ ਇਸ ਚੈਨਲ ਦੇ ਉੱਪਰ ਆਉਂਦੀਆਂ ਰਹੀਆਂ ਤੁਹਾਡਾ ਬਹੁਤ ਬਹੁਤ ਧੰਨਵਾਦ ਠੀਕ ਹੈ ਜੀ ਬਾਕੀ ਆਪਣੇ ਜੀ ਇੱਥੇ ਮਤਲਬ ਕਿ ਕਿੰਨੇ ਕਿੰਨਾ ਕਾ ਆ ਜਾਂਦੇ ਜੀ ਮਾਲ ਕਿੰਨਾ ਕਾ ਜਾਂਦਾ ਆਪਣੇ ਅੱਜ ਜੇਕਰ ਅੱਜ ਦੀ ਗੱਲ ਕਰੀਏ ਜੀ ਆਪਾਂ 19 ਮਾਰਚ 2023 ਨੂੰ ਖੜੇ ਹਾਂ ਅੱਜ ਹਾਂਜੀ ਤਾਂ ਲਗਭਗ ਅੱਜ 150 ਨਾਗ ਆਪਣੇ ਕੋਲ ਪਹੁੰਚਿਆ ਹੋਇਆਗਾ ਹਾਂਜੀ ਤਾਂ ਉਹਦੇ ਵਿੱਚੋਂ ਜੇਕਰ ਖਰੀਦ ਦੀ ਗੱਲ ਕਰੀਏ ਇਸ ਵਕਤ 40-45 ਜਿਹੜੇ ਜਾਨਵਰ ਆ ਉਹ ਵਿਕ ਚੁੱਕੇ ਨੇਗੇ ਤੇ ਹੋਰ ਵੀ ਸੌਦੇ ਹੋ ਰਹੇ ਨੇਗੇ ਤਾਂ ਅਗਲੀ ਵਾਰ ਹੋਰ ਉਮੀਦ ਰੱਖਦੇ ਹਾਂ ਵੀ ਇਸ ਤੋਂ ਬਾਅਦ ਜ਼ਿਆਦਾ ਜਾਨਵਰ ਸਾਡੇ ਕੋਲ ਪਹੁੰਚਣਗੇ ਠੀਕ ਹੈ ਜੀ ਮਾਲ ਬਹੁਤ ਵਧੀਆ ਆਉਂਦਾ ਜੀ ਬਹੁਤ ਕੁਆਲਿਟੀ ਦਾ ਮਾਲ ਉਹਨਾਂ ਦੇ ਸਕਦੇ ਤੁਸੀਂ ਸਾਹਮਣੇ ਇੱਧਰ ਦਿਖਾਇਓ ਜੀ ਮੜਾ ਜਿਹਾ ਪਿੱਛੋਂ ਕਰਕੇ ਮੜਾ ਜਿਹਾ ਤੇ ਮਾਲ ਬਹੁਤ ਵਧੀਆ ਆਇਆ ਜੀ ਸਰ ਬੱਕਰੀਆਂ ਬਹੁਤ ਜ਼ਿਆਦਾ ਪ੍ਰਬੰਧ ਹੈ ਇੱਥੇ ਬਾਕੀ ਥੋੜ੍ਹਾ ਜਿਹਾ ਜਿਹੜੇ ਆਪਣੇ ਸੈੱਡ ਪਾਇਆ ਇੱਥੇ ਆਪਾਂ ਮਤਲਬ ਕਿ ਇਹਨਾਂ ਨੇ ਉੱਪਰ ਪਾਇਆ ਉਹਦੀ ਉਹ ਥੋੜ੍ਹਾ ਜਿਹਾ ਉਹਦਾ ਕਰਕੇ ਹੋ ਗਿਆ ਬਾਕੀ ਆਪਣੇ ਤੰਬੂ ਦਾ ਪ੍ਰਬੰਧ ਹੈਗਾ ਜੀ ਪੂਰਾ ਆਪਣੇ ਹਾਂਜੀ ਹਾਂਜੀ ਕਿਉਂਕਿ ਐਤਕੀ ਤਾਂ ਨਹੀਂ ਆਪਾਂ ਤੰਬੂਆਂ ਦਾ ਕੀਤਾ ਤਾਂ ਅਗਲੀ ਵਾਰ ਜਿਹੜੇ ਤੰਬੂ ਨੇ ਉਹ ਲੱਗੇ ਮਿਲਣਗੇ ਹਾਂਜੀ ਥੋੜ੍ਹੀ ਇਹਦੀ
चोरी का माल लिया बेचे जरूरी है पैसा नहीं कोई लेंदे है परची का करते जरूर ने परची है पर पैसा कोई नहीं लेंदे परची का क्योंकि ऐ होंगे भी कोई चोरी चारी का माल ना आ जाए तो करके परची जरूर करते हैं ये तो पैसा कोई नहीं लेंदे है तो देख सकते हो तुम मंडी दे सकते हो मंडी काफ़ी बड़ी इन्होंने मास्टर जी ने हम प्रबंध वधिया है करता इन्होंने परत पुरत पा के वधिया मतलब कि सैट करता दूर तक मंडी फैली हुई है तो तुम इतने पहुँचा करो जरूर बुरज हरी बकरा मंडी है जी तो चैनल तो नवे तो चैनल सबसक्राइब तो वीडियो लाइक कमेंट करके जरूर दस तरह वीडियो किस तरह आएगी तो इस तरह भेजते रहेंगे तो मिलते हैं जी अगली वीडियो के जी शुक्रिया।